ਇੱਕ ਸਤਿਕਾਰਯੋਗ ਸ਼ਖਸੀਅਤ ਸਰਦਾਰਨੀ ਗੁਰਦੇਵ ਕੌਰ ਢਿੱਲੋਂ ਬੀਤੇ ਦਿਨੀ ਪਰਮਾਤਮਾ ਪਾਸੋਂ ਬਖਸ਼ੀ ਆਪਣੇ ਸਵਾਸਾਂ ਦੀ ਪੂੰਜੀ ਨੂੰ ਖਰਚਦੇ ਹੋਏ ਪੰਜਾਂ ਤੱਤਾਂ ਵਿੱਚ ਲੀਨ ਹੋ ਗਏ। ਗੁਰਦੇਵ ਕੌਰ ਜੀ ਆਪਣੇ ਪਿੱਛੇ ਆਪਣੇ ਪਰਿਵਾਰ ਵਿੱਚ ਪਤੀ ਬਲਵੀਰ ਸਿੰਘ ਢਿੱਲੋਂ, ਸਪੁੱਤਰ ਕਰਮਜੀਤ ਸਿੰਘ ਢਿੱਲੋਂ, ਨੂੰਹ ਬਲਜੀਤ ਕੌਰ, ਜਵਾਈ ਜਗਦੀਪ ਸਿੰਘ ਗਿੱਲ, ਪੁੱਤਰੀ ਹਰਿੰਦਰਪ੍ਰੀਤ ਕੌਰ ਕੈਨੇਡਾ, ਜਵਾਈ ਚਰਨਜੀਤ ਸਿੰਘ ਧਾਲੀਵਾਲ, ਪੁੱਤਰੀ ਸੁਰਿੰਦਰਪ੍ਰੀਤ ਕੌਰ ਕੀਨੀਆ, ਜਵਾਈ ਅਮਨਦੀਪ ਸਿੰਘ ਮਾਂਗਟ, ਪੁੱਤਰੀ ਕਮਲਪ੍ਰੀਤ ਕੌਰ ਇਟਲੀ, ਜਵਾਈ ਰਾਜਵਿੰਦਰ ਸਿੰਘ ਥਿੰਦ, ਪੁੱਤਰੀ ਅਕਵਿੰਦਰ ਕੌਰ ਮੰਡੇਰਾ ਅਤੇ ਸਮੂਹ ਪਰਿਵਾਰ ਨੂੰ ਛੱਡ ਗਏ। ਇਹਨਾਂ ਦੇ ਪਰਿਵਾਰ ਵੱਲੋਂ ਇਹਨਾਂ ਦੀ ਆਤਮਿਕ ਸ਼ਾਂਤੀ ਵਾਸਤੇ ਰੱਖੇ ਗਏ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਗ੍ਰਹਿ ਪਿੰਡ ਗੜੀ ਤਰਖਾਨਾ ਨੇੜੇ ਮਾਛੀਵਾੜਾ ਲੁਧਿਆਣਾ ਵਿਖੇ ਪਾਏ ਗਏ ਅਤੇ ਅੰਤਿਮ ਅਰਦਾਸ ਵੀ ਕਰਵਾਈ ਗਈ। ਇਸ ਮੌਕੇ 'ਤੇ ਰਾਗੀ ਸਿੰਘਾਂ ਵੱਲੋਂ ਵਿਰਾਗਮਈ ਕੀਰਤਨ ਵੀ ਕੀਤਾ ਗਿਆ। All right.
ਨਾਉ ਲਗਾਣੇ ਮੇਰਾ ਵਾਹਿਗੁਰੂ। ਬੋਲਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਿਨੇ ਤਾਂ ਪਨਵਾਰਨ ਹਰ ਦੁੱਖ ਸਹਿ ਗੁਰੂ ਜੀ ਵਾਹਿਗੁਰੂ ਵਾਹਿਗੁਰੂ। ਸਾਹਿਬ ਜੀ ਕੇ ਸਾਜੇ ਨਵਾਜੇ ਪੰਜ ਪਿਆਰੇ ਚਾਰ ਸਾਹਿਬਜ਼ਾਦੇ ਚਾਲੀ ਮੁਕਤੇ ਹੱਟੀਆਂ ਜੱਗੀਆਂ ਤੱਪੀਆਂ ਜਿਹਨਾਂ ਨਾਮ ਜਪਿਆ ਵੰਡ ਕੇ ਛਕਿਆ ਦੇਖ ਚੜਾਈ ਤੇਗ ਵਾਹੀ ਦੇਖ ਸੁਣ ਕੇ ਅੰਡਿਠ ਕੀਤਾ ਤਿੰਨਾਂ ਪਿਆਰਿਆਂ ਸਿਆਰਿਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ ਸਾਹਿਬ ਗੁਰੂ ਜੀ ਵਾਹਿਆ ਤਿੰਨਾਂ ਸਿੰਘਾਂ ਸਿੰਘ ਦੀਆਂ ਭਜੰਗੀਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ ਸਾਹਿਬ ਗੁਰੂ ਜੀ ਵਾਹਿਆ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਖਾਲਸਾ ਜੀ ਸਾਹਿਬ ਗੁਰੂ ਜੀ ਵਾਹਿਗੁਰੂ ਵਾਹਿਗੁਰੂ। ਪ੍ਰਥਮ ਸਲੋਕ ਖਾਲਸਾ ਜੀ ਕੀ ਅਰਦਾਸ ਹੈ ਜੀ ਪ੍ਰਥਮ ਸਲੋਕ ਖਾਲਸਾ ਜੀ ਕੋ ਆਪ ਜੀ ਦਾ ਬਖਸ਼ਿਆ ਹੋਇਆ ਪਵਿੱਤਰ ਨਾਮ ਵਾਹਿਗੁਰੂ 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 ਗੁਰਮੰਤਰ ਨਾਮ ਚਿਤ ਆਵੇ ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਗੁਰ ਪਾਰੇ ਉਤਾਰ ਨਿਹਾਰ ਜੋ ਸ਼ਰਧਾ ਕਰ ਸੇਵਦੇ ਗੁਰ ਪਾਰੇ ਉਤਾਰ ਨਿਹਾਰ ਬੋਰੇ ਸੋ ਨਿਹਾਰ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਹਰ ਸੰਗ ਸਹਾਈ ਪਾਇਆ ਜਹ ਜਾਏ ਤਹਾਂ ਸੋਹੇ ਕਰ ਕਿਰਪਾ ਪ੍ਰਭ ਮੇਰੇ ਹੰਕਾਰ ਲੈਣ ਆਇਆ ਸੁਖ ਨਾਨਕ ਸ਼ਰਣੀ ਪਾਇਆ ਮੁਸਲਮਾਨ ਦਾ ਜੋ ਈਸਾਈ ਦਾ ਆਵੇ ਕੋਈ ਕਿਸੇ ਦਾ ਵੀ ਸਕੂਲ ਦੇ ਵਿੱਚ ਪੜ੍ਹਨ ਆਉਂਦਾ ਤਾਂ ਉਸਨੂੰ ਆਪਣੇ ਬੱਚਿਆਂ ਦੇ ਵਾਂਗ ਹੀ ਗਲੇ ਲਾਉਂਦਾ ਤੇ ਸ਼ਿਕਸ਼ਾ ਦਿੰਦਾ। ਸੋ ਇਹ ਪਰਿਵਾਰ ਬਹੁਤ ਹੀ ਆਜ਼ਾਦੀ ਘੁਲਾਟੀ ਦੇ ਨਾਲ ਸੰਬੰਧ ਰੱਖਦਾ ਸੁਭਾਸ਼ ਚੰਦਰ ਬੋਸ ਜੀ ਦੇ ਨਾਲ ਇਹਨਾਂ ਦੇ ਆਪਣੇ ਵੀ ਪਹਿਲਾਂ ਚਾਹ ਪਾਣੀ ਪੀਓ ਅਤੇ ਬਾਅਦ ਵਿੱਚ ਅਸੀਂ ਦੱਸਾਂਗੇ ਵੀ ਸਰਦਾਰ ਬਲਵੀਰ ਸਿੰਘ ਕਿੱਥੇ ਨੇ। ਜਿੱਥੇ ਇਸ ਇੱਕ ਟੀਚਰ ਹੋਣ ਦੇ ਨਾਤੇ ਸਮਾਜ ਨੂੰ ਵੱਡਾ ਘਾਟਾ ਪਿਆ, ਉੱਥੇ ਇਸ ਪਰਿਵਾਰ ਨੂੰ ਵੀ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਜਿਹੜੀ ਇਨਸਾਨ ਆਪਾਂ ਵਿਚਰ ਰਹੇ ਹਾਂ ਜ਼ਿੰਦਗੀ ਦੇ ਵਿੱਚ ਜਿਹੜੀ ਜੋੜੀ ਆ ਕਹਿੰਦੇ ਨੇ ਵੀ ਆਪਣਾ ਗੱਡਾ ਵੀ ਆ, ਜਦੋਂ ਉਹਦਾ ਇੱਕ ਟਾਇਰ ਪੈਂਚਰ ਵੀ ਜਾ ਕੇ ਆਜ਼ਾਦੀ ਘੁਲਾਟੀ ਨਾਲ ਪਿਛੋਕੜ ਨਾਲ ਜੁੜਿਆ ਹੋਇਆ ਆਰ ਉਸ ਗੁਰਦੇਵ ਬਾਬਾ ਦੇ ਦਿੱਤੇ ਹੋਏ ਸੰਸਕਾਰ, ਇਹਨਾਂ ਦੀਆਂ ਚਾਰ ਬੇਟੀਆਂ ਇੱਕ ਬੇਟਾ, ਤਿੰਨ ਬੇਟੀਆਂ ਅੱਜ ਬਾਹਰ ਦੇ ਮੁਲਕਾਂ ਦੇ ਵਿੱਚ ਔਰ ਇੱਕ ਬੇਟੀ ਇੱਥੇ, ਸਾਰਾ ਹੀ ਪਰਿਵਾਰ ਔਰ ਬੇਟੀਆਂ ਇੰਨੇ ਅੱਛੇ ਲਾਇਕ ਔਰ ਜਿੰਨੀ ਪ੍ਰਸ਼ੰਸਾ ਕੀਤੀ ਜਾਵੇ ਥੋੜ੍ਹੀ ਹੈ, ਉਹ ਸਾਰਾ ਹੀ ਜਿਹੜੀ ਸੇਧ ਦਿੱਤੀ ਗਈ ਹੈ ਉਹ ਜਿਹੜੇ ਸੰਸਕਾਰ ਦਿੱਤੇ ਗਏ ਰਾਜ ਔਰ ਸਰਦਾਰਨੀ ਗੁਰਦੇਵ ਕੌਰ ਜੀ ਟੀਚਿੰਗ ਲੈਣ ਜਿਹਨੂੰ ਮਾਤਾ ਪਿਤਾ ਤੋਂ ਬਾਅਦ ਦੂਸਰੀ ਮਾਂ ਦਾ ਰੁਤਬਾ ਦਿੱਤਾ ਜਾਂਦਾ, ਕਿਉਂਕਿ ਬੱਚਾ ਬਹੁਤ ਸਮਾਂ ਆਪਣੇ ਰੋਜ਼ ਦਿਨ ਦਾ ਟੀਚਰ ਦੇ ਕੋਲ ਵੀ ਉਹਨੇ ਬਿਤਾਉਂਦਾ ਜਿੰਨਾ ਆਪਣੇ ਮਾਤਾ ਪਿਤਾ ਮੰਗਦੇ ਆ। ਕੋਈ ਗੱਲ ਨਹੀਂ, ਚਲੋ ਆ ਗਏ ਹਾਜ਼ਰੀ ਲੱਗ ਗਈ, ਠੀਕ ਹੈ, ਗੱਲ ਬਹੁਤ ਵਧੀਆ ਹੋ ਗਈ ਗੱਲ। ਸੋ ਕਿਉਂਕਿ ਹੁਣ ਆਪਾਂ ਫਤਿਹ ਬਣਾ ਚੁੱਕੇ ਹਾਂ, ਇਸ ਤੋਂ ਬਾਅਦ ਆਪਾਂ ਇਸ ਨੂੰ ਮਰਿਆਦਾ ਨਾ ਭੰਗ ਕਰੀਏ। ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
Yeah.
Yeah.
ਜਸੀ ਕਾ ਪੂਰਕ। ਸਤਿਗੁਰ ਕਹਿੰਦੇ ਜਿੱਦਾਂ ਦੀ ਭੁੱਖ ਤੁਸੀਂ ਰੱਖੋਗੇ ਉਦਾਂ ਦੀ ਪੂਰਤੀ ਪਰਮੇਸ਼ਰ ਕਰਵਾਏਗਾ। ਜੇ ਤੁਸੀਂ ਜ਼ਿਆਦਾ ਫੁਰਨੇ ਖਿਡਾਰੀ ਬਣਨ ਦੇ ਲੈਂਦੇ ਹੋ ਤੇ ਪਰਮੇਸ਼ਰ ਇੱਕ ਦਿਨ ਉਸ ਰਸਤੇ ਤੇ ਤੋੜਦੇ। ਪੜ੍ਹਾਈ ਕਰਨਾ ਚਾਹੁੰਦਾ ਹੈ, ਦਿਨ ਰਾਤ ਉਹਦੇ ਬਾਰੇ ਸੋਚਦਾ ਹੈ, ਵਿਚਾਰਦਾ ਹੈ, ਤੁਰਨੇ ਲੈਂਦਾ ਹੈ, ਪਰਮੇਸ਼ਰ ਉਸਨੂੰ ਉਸ ਰਾਹ ਤੇ ਤੋੜ ਦਿੰਦਾ। ਜੇ ਤੁਸੀਂ ਸਮਾਜ ਦੀ ਸੇਵਾ ਕਰਨਾ ਚਾਹੁੰਦੇ ਹੋ, ਪੰਥ ਦੀ ਸੇਵਾ ਕਰਨਾ ਚਾਹੁੰਦੇ ਹੋ, ਮਨ ਵਿੱਚ ਫੁਰਨੇ ਲੈਂਦੇ ਹੋ, ਔਰ ਫੁਰਨੇ ਕੋਈ ਇੱਕ ਜਨਮ ਦੇ ਨਹੀਂ, ਸਾਡੇ ਪਿਛਲੇ ਜਨਮਾਂ ਦੇ ਵੀ ਨਾਲ ਹੀ ਚੱਲਦੇ ਨੇ। ਜਿਹੜਾ ਫੁਰਨਾ ਤੁਹਾਡਾ ਨੰਬਰ ਇੱਕ ਤੇ ਹੈ, ਭਾਵ ਜਿਹਦੇ ਬਾਰੇ ਜ਼ਿਆਦਾ ਸੋਚਦੇ ਹੋ, ਵਿਚਾਰਦੇ ਹੋ, ਅਰਦਾਸਾਂ ਕਰਦੇ ਹੋ, ਪਹਿਲਾਂ ਕੁਦਰਤ ਤੁਹਾਨੂੰ ਉਸ ਰਸਤੇ ਤੋੜ ਦਿੰਦੀ ਹੈ। ਕੋਈ ਵੱਡੇ ਭਾਗੇ ਹਨ ਕਰੋੜਾਂ 'ਚ ਕੋਈ ਇੱਕ ਅੱਧਾ ਜਿਹਦੇ ਮਨ ਵਿੱਚ ਇਹ ਭੁੱਖ ਹੈ ਵੀ ਮੈਂ ਹਰੀ ਦਾ ਨਾਮ ਜਪਾਂ, ਸਮਾਜ ਦੀ ਸੇਵਾ ਕਰਾਂ, ਪੰਥ ਦੀ ਸੇਵਾ ਕਰਾਂ, ਪਰਮੇਸ਼ਰ ਉਸਨੂੰ ਉਸ ਰਾਹ ਤੇ ਤੋੜ ਦਿੰਦਾ। ਜੈਸੀ ਭੂਖ ਤੈਸੀ ਕਾ ਪੂਰਕ। ਸਭ ਜਨਮ ਕਿਨਾਂ ਘਰ ਸਫਲ ਹੈ, ਕਿਨਾਂ ਦਾ ਜਨਮ ਸਫਲ ਹੈ, ਕਿਨਾਂ ਦਾ ਆਉਣਾ ਸਫਲ ਹੈ, ਜਿਨ ਹਰ ਕੇ ਨਾਮ ਕੀ ਮਨ ਲੰਘੀ। ਜਿਨ੍ਹਾਂ ਦੇ ਮਨ ਵਿੱਚ ਹਰੀ ਦੇ ਨਾਮ ਦੀ ਸਿਫਤ ਸਲਾਹ ਕਰਨ ਦੀ, ਨਾਮ ਜਪਣ ਦੀ, ਉਸਤਤ ਕਰਨ ਦੀ, ਗੁਣ ਗਾਣ ਦੀ, ਉਹ ਉਧਰ ਦੀ ਪੂਰਤੀ ਵਾਸਤੇ ਖਾਣਾ ਖਾਂਦਾ ਹੈ, ਪੇਟ ਭਰਦਾ ਹੈ ਤੇ ਸੌ ਜਾਂਦਾ ਹੈ। ਉਸਨੇ ਖਾਇਆ ਹੰਡਾਇਆ ਤੇ ਸੋ ਗਿਆ, ਉਸਦਾ ਜਨਮ ਖਤਮ ਹੋ ਗਿਆ, ਅੱਗੇ ਵਾਸਤੇ ਉਸਨੇ ਕੁਛ ਇਕੱਠਾ ਨਹੀਂ ਕੀਤੀ ਵਿਚਰੀ। ਸਾਰੀ ਜੁਨਾਂ ਜਿਹੜੀਆਂ ਨੇ ਮਨੁੱਖਾ ਜਨਮ ਤੋਂ ਇਲਾਵਾ, ਇਹਨਾਂ ਨੂੰ ਭੋਗ ਜੁਨੀ ਆਖਿਆ। ਰੋਜ਼ ਇਹ ਅਰਦਾਸ ਕਰਦੇ, ਬਾਣੀ ਅਰਦਾਸ ਰੂਪ ਵੀ ਹੈ। ਸਾਹਿਬ ਨਾਲ ਮੇਲ ਹੋ ਜਾਵੇ, ਜਿਵੇਂ ਕਿ ਭਾਈ ਸਾਹਿਬ ਨੇ ਦੱਸਿਆ, ਮਾਤਾ ਗੁਰਦੇਵ ਕੌਰ ਜੀ ਨੇ ਆਪਣਾ ਜੀਵਨ ਸੇਵਾ ਸਿਮਰਨ ਦੇ ਅੰਦਰ ਗੁਜ਼ਾਰਿਆ, ਕਿਉਂਕਿ ਮਨੁੱਖਾ ਜਨਮ ਤੋਂ ਬਾਅਦ ਦੀ ਜੋ ਪੌੜੀ ਹੈ, ਜੇ ਮੁਕਤ ਨਹੀਂ ਹੋਏ ਫਿਰ ਹੇਠਲੀਆਂ ਜੁਨਾਂ ਤਿਆਰ ਹੋ। ਮਿਲ ਜਗਦੀਸ਼ ਮਿਲਣ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਚਿਰਾਂ ਤੋਂ ਬਾਅਦ ਇਹ ਦੇਹ ਮਿਲੀ ਹੈ, ਗੁਰ ਸੇਵਾ ਤੇ ਭਗਤ ਕਮਾਈ। ਸਭ ਇਹ ਮੰਗਦੇ ਨੇ ਜਿਹਨਾਂ ਨੂੰ ਲੋਕੀ ਪੂਜਦੇ ਨੇ ਨਾ, ਕਿ ਫਲਾਣਾ ਦੇਵਤਾ ਫਲਾਣਾ ਦੇਵਤਾ। ਉਹਨਾਂ ਦੇਵਤਿਆਂ ਨੂੰ ਪੁੱਛੋ ਜਾ ਕੇ, ਉਹ ਤੁਹਾਡੀ ਦੇਹ ਨੂੰ ਪੂਜਦੇ ਨੇ, ਇਹ ਮਿਲ ਜਾਵੇ, ਕਿਉਂਕਿ ਉਹਨਾਂ ਕੋਲ ਮੁਕਤੀ ਨਹੀਂ, ਉਹ ਵੀ ਭੋਗ ਜੋ ਨਹੀਂ ਹੈ। ਸੁਰ ਨਰ ਮੁਰ ਜਨ ਅੰਮ੍ਰਿਤ ਖੋਜਦੇ, ਸੁਰ ਨਰ ਕਹਿੰਦੇ ਦੇਵਤਿਆਂ ਨੂੰ, ਸੋ ਅੰਮ੍ਰਿਤ ਗੁਰ ਦੇ ਪਿਆਰ ਵਿੱਚ ਜੁੜੇ ਹੋ। ਸਾਧ ਕੇ ਸੰਗ ਉਨ ਭਉ ਜਲ ਤਰਿਆ, ਸਾਗਰ ਦਰਿਆ ਸਾਧੂ ਹਰ ਰੇ।
काम ने नाम जपण तो अलावा वो इत्थे तक ही रह जाने उन्हां नूं असीं बहुत ज़्यादा समा देने हाँ ते जिस नाम बाणी ने सानू छुड़ाना है उहदे वास्ते साडे कोल कोई टाइम नहीं आप पढ़ो आप भोजन तैयार करो आप छको वो तो भाई साहब नूं फल मिल गया तुहाडी माई पर असीं कित्थे सुणदे आओ बाणी नाल जुड़िए सतगुरु अगे अरदासा करिए कि साडा अगे जन्म जो है सफल होवे दास भाई गुरमिंदर पाल सिंह उन्होंने हुक्म लाया सी आप जी आओ इतने कीर्तन करो लुधियाने गुरुद्वारा मॉडल टाउन एक्सटेंशन विखे हर सोमवार जत्थे की वारी रात 8:30 to 9:30 तक आती है जिन्हों के घरों में फास्ट वे बॉक्स लगे हैं उत्थे फास्ट वे गुरबाणी चैनल से साडा हर सोमवार कीर्तन आप जी टीवी से रात 8:30 to 9:30 तक देख सकते हो। इस तो अलावा सतगुरु होर भी सेवा लै रहे हैं कीर्तन अकैडमी लुधियाने खोली हुई है ये बुद्धि फीसा आप जी के दिते दसवें बच्चों ही सारिया चल रही ने सो आप समाप्ति है साहब का पाठ
ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੇਰੀ ਵਡਿਆਈ ਕੋਈ ਨਾ ਲਜਾਣੇ, ਮੇਰਾ ਵਾਹਿਗੁਰੂ। ਬੋਲਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਿਨੇ ਤਾ ਪਨਵਾਰਨ ਹਾਰਾ ਦੁੱਖ ਹੰਤਾ ਸੁਖ ਰਾਸ ਤਾ ਕੋ ਵਿਘਨ ਕੋ ਲਗੇ ਢਾਂਕੀ ਪ੍ਰਭ ਕੇ ਅਰਦਾਸ। ਅਰਦਾਸ ਇੱਕ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰਤਾ ਗੁਰੂ ਨਾਨਕ ਰਹੀ ਢਾਈ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰ ਗੋਬਿੰਦੋ ਸਿਮਰੋ ਸ਼੍ਰੀ ਹਰਿ ਰਾਏ ਸ਼੍ਰੀ ਹਰਿ ਕ੍ਰਿਸ਼ਨ ਧਿਆਇ ਜੇ ਡਿਠੈ ਸਭ ਦੁਖ ਜਾਈ। ਤੇਗ ਬਹਾਦਰ ਸਿਮਰੀਐ ਘਰ ਨੋ ਨਿਧ ਆਵੈ ਧਾਈ ਸਭ ਥਾਈ ਹੋਈ ਸਹਾਈ ਸਭ ਥਾਈ ਹੋਈ ਸਹਾਈ। ਦਸਵਾਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਪੰਦੇ ਬਾਜੀ ਅਮਰਦਾਤੇ ਸਰਬੰਦਾਨੀ ਸਭ ਥਾਈ ਹੋਣਾ ਜੀ ਸਹਾਈ ਸਭ ਥਾਈ ਹੋਣਾ ਜੀ ਸਹਾਈ। ਦਸਾਂ ਪਾਤਸ਼ਾਹੀਆਂ ਦੇ ਆਤਮਕ ਸਰੂਪ ਜਗਦੀ ਜੋ ਜਾਗਦੀ ਜੋ ਹਾਜ਼ਰਾ ਹਜ਼ੂਰ ਜਹਰਾਜ ਹੋਰ ਸਰਵ ਕਲਾ ਭਰਪੂਰ। ਤੁਰਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਟਾਈ ਗਦੀ ਤੇ ਬਿਰਾਜਮਾਨ ਚਵਰ ਤਖਤ ਤੇ ਮਾਲਿਕ ਜੁਗੋ ਜੁਗ ਅਟਲ ਸ਼ਬਦ ਹੈ ਅਵਤਾਰ। ਵਿਸ਼ਵ ਗੁਰੂ ਆਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਖਾਲਸਾ ਜੀ ਸਾਹਿਬ ਗੁਰੂ ਜੀ ਵਾਹਿਗੁਰੂ ਵਾਹਿਗੁਰੂ। ਸਾਹਿਬ ਜੀ ਕੇ ਸਾਜੇ ਨਵਾਜੇ ਪੰਜ ਪਿਆਰੇ ਚਾਰ ਸਾਹਿਬਜ਼ਾਦੇ ਚਾਲੀ ਮੁਕਤੇ ਹੱਟੀਆਂ ਜੱਗੀਆਂ ਤੱਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ ਦੇਖ ਚੜਾਈ ਤੇਗ ਵਾਹੀ ਦੇਖ ਸੁਣ ਕੇ ਅੰਡਿਠ ਕੀਤਾ ਤਿੰਨਾਂ ਪਿਆਰਿਆਂ ਸਿਆਰਿਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ ਸਾਹਿਬ ਗੁਰੂ ਜੀ ਵਾਹਿਗੁਰੂ ਵਾਹਿਗੁਰੂ। ਜਿਨ੍ਹਾਂ ਗੁਰਮੁਖਾਂ ਧਰਮੇ ਸੀ ਦਿੱਤੇ ਬੰਦ ਬੰਦ ਕਟਵਾਏ ਖੋਪਰੀਆਂ ਤੁਰਵਾਈਆਂ ਆਰਿਆਂ ਨਾਲ ਚੜਾਏ ਗਏ ਜੰਡਾ ਨਾਲ ਬੰਨ ਕੇ ਜੜਾਏ ਗਏ ਕੀਮਾ ਕੀਮਾ ਕੀਤੇ ਗਏ ਤੇਰੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ ਸਿਰਕ ਨਹੀਂ ਹਾਰਿਆ। ਮੇਰ ਮਨੂ ਦੀ ਜੇਲ ਵਿਖੇ ਜਿਨ੍ਹਾਂ ਬੀਬੀਆਂ ਮਾਤਾਵਾਂ ਨੇ ਸਵਾ ਸਵਾ ਮਨ ਦੇ ਪੀਸਣੇ ਪੀਸੇ ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ ਬੱਚਿਆਂ ਦੇ ਟੋਟਿਆਂ ਦੇ ਹਾਰ ਗਲਾਂ ਵਿੱਚ ਪੁਆਏ ਸਿਦਕ ਨਹੀਂ ਹਾਰਿਆ ਤਿੰਨਾਂ ਸਿੰਘਾਂ ਸਿੰਘਣੀਆਂ ਭਜੰਗੀਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ ਸਾਹਿਬ ਬੋਲੋ ਜੀ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਪ੍ਰਥਮ ਸਮੋਹ ਖਾਲਸਾ ਜੀ ਕੀ ਅਰਦਾਸ ਹੈ ਜੀ ਪ੍ਰਥਮ ਸਮੋਹ ਖਾਲਸਾ ਜੀ ਕੋ ਆਪ ਜੀ ਦਾ ਬਖਸ਼ਿਆ ਹੋਇਆ ਪਵਿੱਤਰ ਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਗੁਰਮੰਤਰ ਨਾਮ ਚਿਤ ਆਵੈ ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੈ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਖਿਆ ਰਾਇ ਦੇਵ ਤੇਗ ਫਤਿਹ ਵਿਦ ਕੀ ਪੈਜ ਰਹੇ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ। ਸਿੱਖਾਂ ਦਾ ਮਾਨੀ ਵਾ ਮਤ ਉੱਚੀ ਮਤ ਪਤ ਕਾ ਰਾਖਾ ਆਪ ਕਾਰ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀਓ। ਬਖਸ਼ੋ ਆਪਣੇ ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿ ਦਾਨ ਭਰੋਸਾ ਦਾਨ ਵਸਾਹ ਦਾਨ ਵਿਵੇਕ ਦਾਨ ਬੁੱਧ ਦਾਨ ਗਿਆਨ ਦਾਨ ਸਿਰ ਦਾਨ ਅਤੇ ਦਾਨ ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈ ਜੈਕਾਰ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਕੇ ਪਾਤਸ਼ਾਹ ਜੀਓ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕੇ ਪਾਤਸ਼ਾਹ ਜੀਓ। ਧੰਨ ਧੰਨ ਦਸਾਂ ਪਾਤਸ਼ਾਹੀਆਂ ਕੇ ਆਤਮਕ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਕੇ ਪਾਤਸ਼ਾਹ ਜੀਓ। ਆਪ ਜੀ ਦੇ ਪਵਿੱਤਰ ਚਰਨਾਂ ਕਮਲਾਂ ਲਿਖੀ ਅਰਦਾਸ ਬੇਨਤੀ ਜੋਦੜੀ ਬਿਨੇ ਹੈ ਸਤਿਗੁਰੂ। ਆਪ ਜੀ ਦਾ ਹੀ ਗੁਰਮਾਨ ਹੈ ਸਤਿਗੁਰੂ ਜੀ ਜਿਹਾ ਚੀਰੇ ਲਿਖਿਆ ਤੇ ਹੁਕਮ ਕਮਾਏ ਕਦੇ ਆਵੇ ਨਾਨਕਾ ਸੱਦੇ ਉੱਠੀ ਜਾਏ ਦੇ ਮਹਾਮਾਤਾ ਅਨੁਸਾਰ। ਆਪ ਜੀ ਦੇ ਦਰ ਕਰਦੇ ਪ੍ਰੀਤਵਾਨ ਬੀਬੀ ਗੁਰਦੇਵ ਕੌਰ ਨੂੰ ਸੱਚੇ ਪਾਤਸ਼ਾਹ ਜਿੰਨੀ ਆਪ ਜੀ ਨੇ ਸਵਾਸਾਂ ਦੀ ਪੂੰਜੀ ਬਖਸ਼ਿਸ਼ ਕੀਤੀ ਉਸ ਸਵਾਸਾਂ ਦੀ ਪੂੰਜੀ ਨੂੰ ਸਮਾਪਤ ਕਰਦੇ ਹੋਏ ਪਿਛਲੇ ਸਾਲ ਆਪ ਜੀ ਦੇ ਚਰਨਾਂ ਵਿਖੇ ਪਧਾਰੇ ਹਨ ਸੱਚੇ ਪਾਤਸ਼ਾਹ ਜੀ। ਉਹਨਾਂ ਦੇ ਸਹਿਤ ਪਰਿਵਾਰ ਵੱਲੋਂ ਭਾਈ ਬਲਵੀਰ ਸਿੰਘ ਢਿੱਲੋਂ ਤਥਾ ਸਮੂਹ ਪਰਿਵਾਰ ਵੱਲੋਂ
ਉਹਨਾਂ ਦੀ ਪਹਿਲੀ ਬਰਸੀ ਨੂੰ ਸੱਚੇ ਪਾਤਸ਼ਾਹ ਜੀ ਯਾਦ ਨੂੰ ਤਾਜ਼ਾ ਕਰਦੇ ਹੋਏ ਸੇਵਕ ਪਰਿਵਾਰ ਵੱਲੋਂ ਆਪ ਜੀ ਦੇ ਪਵਿੱਤਰ ਸਰੂਪ ਲਿਆ ਕੇ ਆਪ ਜੀ ਦੀ ਪਵਿੱਤਰ ਗੁਰਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਉਚਾਰਨ ਕੀਤੇ ਗਏ ਹਨ ਸੱਚੇ ਪਾਤਸ਼ਾਹ ਉਪਰੰਤ ਰਾਗੀ ਸਿੰਘਾਂ ਨੇ ਸੱਚੇ ਪਾਤਸ਼ਾਹ ਜੀ ਸ਼ਬਦ ਕੀਰਤਨ ਵਖਿਆਲ ਕੀਤੇ ਹਨ ਸੱਚੇ ਪਾਤਸ਼ਾਹ ਜੀ ਇੰਨੇ ਸਮੇਂ ਵਿੱਚ ਬਾਣੀ ਪੜ੍ਹਦਿਆਂ ਕੀਰਤਨ ਕਰਦਿਆਂ ਵਖਿਆਲ ਕਰਦਿਆਂ ਕਈ ਕਿਸਮ ਦੀਆਂ ਭੁੱਲਾਂ ਹੋ ਜਾਂਦੀਆਂ ਹਨ ਸੋ ਹੋਈਆਂ ਅਣਡਿੱਠ ਭੁੱਲਾਂ ਦੀ ਖਿਮਾ ਕਰਨਾ ਅੱਗੇ ਤੋਂ ਸਮਰਥ ਬਖਸ਼ੀ ਕਰਨਾ ਸੱਚੇ ਪਾਤਸ਼ਾਹ ਜੀਓ ਉਸ ਵਿਛੜੀ ਆਤਮਾ ਨੂੰ ਸਦੀਵ ਕਾਲ ਵਾਸਤੇ ਆਪਣੇ ਚਰਨਾਂ ਵਿਖੇ ਜਗ੍ਹਾ ਬਖਸ਼ਿਸ਼ ਕਰਨੀ ਆਪਣੇ ਚਰਨਾਂ ਵਿੱਚ ਜੋੜਨਾ ਜੀ ਸੱਚੇ ਪਾਤਸ਼ਾਹ ਪਿੱਛੇ ਸਹਿਤ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ ਅਤੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਿਸ਼ ਕਰਨੀ ਅੱਗੋਂ ਸੁੱਖਾਂ ਦੀ ਪ੍ਰਾਪਤੀ ਕਰਨੀ ਸੱਚੇ ਪਾਤਸ਼ਾਹ ਜੀਓ ਭੋਗ ਸਮੇਂ ਨੂੰ ਮੁੱਖ ਰੱਖਦੇ ਹੋਏ ਸੱਚੇ ਪਾਤਸ਼ਾਹ ਜੀ ਸੇਵਕ ਪਰਿਵਾਰ ਵੱਲੋਂ ਆਪ ਜੀ ਨੂੰ ਸੁੰਦਰ ਪਿਛਾਕੇ ਪਹਿਨਾਏ ਗਏ ਹਨ ਆਪ ਜੀ ਨੇ ਅੰਗੀਕਾਰ ਕੀਤੇ ਸੇਵਕਾਂ ਦੇ ਪੜਦੇ ਕੱਚਣੇ ਹਰਮਦਾਨ ਵਤੇ ਬਖਸ਼ਿਸ਼ ਕਰਨੀ ਚੜ੍ਹਨੀ ਕਲਾ ਹਰਮਦਾਨ ਵਤੇ ਬਖਸ਼ਿਸ਼ ਕਰਨੀ ਸੱਚੇ ਪਾਤਸ਼ਾਹ ਜੀ ਸੇਵਕ ਪਰਿਵਾਰ ਵੱਲੋਂ ਆਪ ਜੀ ਦੇ ਬਖਸ਼ੇ ਹੋਏ ਭੰਡਾਰਿਆਂ ਵਿੱਚੋਂ ਪੰਜਾਂ ਕੜਾ ਪ੍ਰਸ਼ਾਦੀ ਦੇਖ ਸਕ ਕੇ ਹਾਜ਼ਰ ਹੋਈ ਹੈ ਸੱਚੇ ਪਾਤਸ਼ਾਹ ਜੀ ਆਪ ਜੀ ਦੇ ਘਰ ਪ੍ਰਵਾਨ ਹੋਏ ਪ੍ਰਵਾਨ ਹੋਇਆ ਪ੍ਰਸ਼ਾਦ ਸਾਧ ਸੰਗਤ ਵਿੱਚ ਵਰਤੇ ਜੋ ਸਕੇ ਸੋ ਆਪ ਜੀ ਦਾ ਪਵਿੱਤਰ ਨਾਮ ਜਪੇ ਕਲਾ ਵਾਹਿਗੁਰੂ ਜੀ ਕੀ ਵਰਤੇ ਸਤਿਗੁਰੂ ਆਈ ਹੋਈ ਸਰਬੱਤ ਸੰਗਤ ਦੀ ਹਾਜ਼ਰੀ ਘਰ ਪ੍ਰਵਾਨ ਕਰਨਾ ਕਰਮ ਕਰਮ ਲੇਖੇ ਲਾਉਣਾ ਆਪਣੇ ਦਰੋਂ ਘਰੋਂ ਸਿੱਖੀ ਸਿੱਖ ਭਰੋਸਾ ਰਾਮਦਾਨ ਬਖਸ਼ਿਸ਼ ਕਰਕੇ ਨਵਾਜਣਾ ਕਰਨਾ ਸਭ ਦੀਆਂ ਤਿੰਨ ਫੁੱਲ ਪਿਟਾਵਾਂ ਸਵੀਕਾਰ ਕਰਨੀਆਂ ਸ਼ਾਮਾਂ ਗੁਰਮਤ ਅਨੁਸਾਰ ਪੂਰਨਤਾ ਦੀਆਂ ਸਤਿਗੁਰੂ ਜੀਓ ਇਸ ਵੇਲੇ ਆਪ ਜੀ ਦੇ ਅਲਾਹੀ ਹੁਕਮਨਾਮੇ ਬਖਸ਼ਿਸ਼ ਕਰਕੇ ਸੰਗਤਾਂ ਨੂੰ ਕਿਰਤਾਰ ਕਰੋ ਹੁਕਮਨਾਮਿਆਂ ਦੇ ਚੱਲਣ ਦੀ ਬਰ ਬਦ ਬਹੁਤ ਬਖਸ਼ੋ ਜੋ ਜੀ ਆਪ ਜੀ ਦੇ ਘਰ ਆਵੇ ਸੋ ਆਨੰਦ ਪ੍ਰਸੰਨ ਜਾਵੇ ਅੜੇ ਸੋ ਚੜੇ ਸ਼ਰਨ ਪਰੇ ਸੋ ਤਰੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਹਰਾਇਆ ਗਿਆ ਪਹੀ ਅਕਾਲ ਕੀ ਤਵੇ ਚਲਾਇਓ ਪੰਥ ਸਭ ਸਿੱਖ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਦੀ ਦੇ ਜੋ ਪ੍ਰਭ ਕੋ ਮਿਲ ਬੋਝ ਹੈ ਖੋਜ ਸ਼ਬਦ ਮਹਿ ਨਹੀਂ ਰਾਜ ਕਰੇਗਾ ਖਾਲਸਾ ਆਪੀ ਰਹਿ ਨ ਕੋਈ ਖਾਰ ਹੋਏ ਸਾ ਮਿਲੇਂਗੇ ਬਚੇ ਸ਼ਰਨ ਜੋ ਹੋਏ ਵਾਹਿਗੁਰੂ ਰਾਮ ਜਹਾਜ਼ ਲੈ ਚੜੇ ਸੋ ਉਤਰੇ ਪਾਰ ਜੋ ਸ਼ਰਦਾ ਕਰ ਸੇਵਨੇ ਗੁਰ ਪਾਰੇ ਉਤਾਰਨ ਹਾਰ ਜੋ ਸ਼ਰਦਾ ਕਰ ਸੇਵਨੇ ਗੁਰ ਪਾਰੇ ਉਤਾਰਨ ਹਾਰ ਬੋਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਸਤਿ ਸ੍ਰੀ ਵਾਹਿਗੁਰੂ ਜੀਓ ਮੇਰੇ ਸਿਰ ਪਰ ਇੱਕ ਨਵਾਂ ਦਿਨ ਨੂਰੋਂ ਹਰ ਤੋਂ ਗੁਰਸੋਂ ਕਟੀ ਹੈ ਪ੍ਰਗਟੇ ਸੱਚੇ ਪਾਤਸ਼ਾਹ ਮਨ ਜਨਮ ਜਨਮ ਦੀ ਕਟੀ ਹੈ ਕਹੋ ਨਾਲ ਗੁਰ ਸੇਵੀ ਹੈ ਐਨਸ ਸਹਿਜ ਸਪਾਏ ਦਰਸ਼ਨ ਪਰਸੀ ਹੈ ਗੁਰੂ ਕੈ ਜਨਮ ਮਰਨ ਦੁਖ ਜਾਏ ਵਾਹਿਗੁਰੂ ਸਾਹਿਬ ਜੀਓ ਗੁਰੂ ਗਰੀਬ ਨਵਾਜ ਸਤਨਾਮ ਸ਼੍ਰੀ ਵਾਹਿਗੁਰੂ ਜੀਓ ਸੋਟ ਮਹਲਾ ਪੰਜਵਾਂ ਗੁਰ ਪੂਰੇ ਕਰਨੀ ਨਾਇਆ ਪਾਇਆ
गुरु रूपी सत्संग जी, वाहिगुरु जी का खालसा, श्री वाहिगुरु जी की फतेह। ये जो संसार है, ये आने जाने की एक खेड़ है। जिवें एक मेला होंदा है, उत्थे आपां जाने हां फिर वापस मुड़ के आ जाने हां। ये संसार एक ਇਹ ਸੰਸਾਰ ਸ਼ਬਦ ਹੈ ਜੋ ਕਿ ਅਰਬੀ ਦਾ ਲਫ਼ਜ਼ ਆ। ਸੰਸਾਰ ਦਾ ਮਤਲਬ ਹੈ ਸਰਕਣਾ। ਜਿਵੇਂ ਇੱਕ ਚੀਜ਼ ਪਾਣੀ ਆਪਣੇ ਕੋਲ ਹੀ ਲੰਘ ਜਾਂਦਾ, ਦੁਬਾਰਾ ਵਾਪਸ ਮੁੜ ਕੇ ਨਹੀਂ ਆਉਂਦਾ, ਮੌਕਾ ਵੀ ਹੈ ਆਪਣੇ ਕੋਲ। ਬਹੁਤ ਹੀ ਵਧੀਆ ਗੁਰੂ ਗ੍ਰੰਥ ਸਾਹਿਬ ਜੀ ਦਾ ਲਿਖਤਾਂ ਹਨ ਆਪਣੇ ਮਹਾਂਪੁਰਸ਼ਾਂ ਦੀਆਂ। ਉਹਨਾਂ ਨੇ ਆਪਾਂ ਨੂੰ ਬਹੁਤ ਸਮਝਾਇਆ ਜ਼ਿੰਦਗੀ ਦੇ ਬਾਰੇ, ਪਰ ਆਪਾਂ ਪਾਣੀ 'ਤੇ ਸਰਕਣ ਵਾਂਗ ਹੀ ਇਸ ਨੂੰ ਬਿਤਾ ਦਿੰਦੇ ਹਾਂ, ਸੁਣ ਲੈਂਦੇ ਹਾਂ, ਸੁਣ ਕੇ ਚਲੇ ਜਾਂਦੇ ਹਾਂ। ਆ ਚਾਰ ਦੀਵਾਰੀ ਦੇ ਵਿੱਚ 10-5-7 ਮਿੰਟ ਅਸੀਂ ਆਪਦਾ ਧਿਆਨ ਲਾਉਂਦੇ ਹਾਂ, ਪਰ ਉਦੋਂ ਬਾਅਦ ਫਿਰ ਸਾਡਾ ਉਹੀ ਹਾਲ ਹੈ। ਪਰ ਇਹ ਸਾਨੂੰ ਪੜ੍ਹਨ ਵਾਸਤੇ ਵੀ ਦਿੱਤੀ ਹੈ ਅਤੇ ਸਾਨੂੰ ਇਹ ਅਮਲ ਕਰਨ ਵਾਸਤੇ ਅਸਲ ਵਿੱਚ ਦਿੱਤੀ ਹੈ। ਅਸੀਂ ਅਮਲ ਨਹੀਂ ਕਰਦੇ। ਜੇ ਅਸੀਂ ਅਮਲ ਕਰੀਏ ਤਾਂ ਅਸੀਂ ਉਸ ਅਵਸਥਾ 'ਤੇ ਪਹੁੰਚ ਸਕਦੇ ਹਾਂ, ਪਰ ਅਸੀਂ ਉਸ ਅਵਸਥਾ 'ਤੇ ਕਹਿੰਦੇ ਕੌਣ ਕਿਵੇਂ ਪਹੁੰਚ ਸਕਦੇ ਹਾਂ, ਪਰ ਅਸੀਂ ਉਹਨੀ ਮਿਹਨਤ ਨਹੀਂ ਕਰਦੇ ਹੈਗੇ। ਜੋ ਕਿਸਾਨ ਮਿਹਨਤ ਕਰਦੇ ਆ ਉਹਨਾਂ ਦਾ ਝਾੜ ਵੀ ਵਧੀਆ ਨਿਕਲਦਾ, ਅਤੇ ਜਿਹੜਾ ਤੁਸੀਂ ਦੇਖਦੇ ਹੋ ਆਪਾਂ ਕਿਸ ਤਰ੍ਹਾਂ ਦੇ ਨਾਲ ਜਿਹੋ ਜਿਹੀ ਅਗਲਾ ਕਿਰਤ ਕਰਦਾ ਉਹ ਜਿਹਾ ਉਹਨੂੰ ਫਲ ਮਿਲ ਜਾਂਦਾ। ਅੱਜ ਸਾਡਾ ਸਮਾਜ ਆ ਜਿਹੜਾ ਦਿਨੋ ਦਿਨ, ਕੋਈ ਕਹਿਣ ਵਾਲੀ ਗੱਲ ਨਹੀਂ ਹੈਗੀ ਵੀ ਇਹ ਗੱਲਾਂ ਚਿਤ ਚੇਤੇ ਵੀ ਨਹੀਂ ਸੀਗੀਆਂ ਜਿਹੜੀਆਂ ਅੱਜ ਵਾਪਰ ਰਹੀਆਂ ਨੇ। ਸੋ ਮੈਂ ਮਾੜਾ ਟਾਈਮ ਨਹੀਂ ਲੈਂਦਾ, ਕਿਉਂਕਿ ਆਪਣੇ ਜੋ ਗੁਰੂ ਗ੍ਰੰਥ ਸਾਹਿਬ ਹੈ ਇਹ ਨਾ ਤਾਂ ਕਿਸੇ ਨੂੰ ਜਾਤਾਂ ਪਾਤਾਂ ਵਿੱਚ ਵੰਡਦਾ, ਨਾ ਕਿਸੇ ਨੂੰ ਧਰਮਾਂ ਵਿੱਚ ਵੰਡਦਾ, ਨਾ ਕਿਸੇ ਨੂੰ ਕੌਮ ਵਿੱਚ ਵੰਡਦਾ। ਇਹ ਅਧਿਆਪਕਾਂ ਸਨ, ਕਿਉਂਕਿ ਟੀਚਰ ਇੱਕ ਇਹੋ ਜਿਹੀ ਚੀਜ਼ ਹੈ ਜਿਹੜਾ ਕਿਸੇ ਦੇ ਨਾਲ ਵੀ ਵਿਤਕਰਾ ਨਹੀਂ ਕਰਦਾ ਹੈਗਾ, ਚਾਹੇ ਉਹ ਕਿਸੇ ਹਿੰਦੂ ਦਾ, ਕਿਸੇ ਸਿੱਖ ਦਾ, ਕਿਸੇ ਮੁਸਲਮਾਨ ਦਾ, ਜੋ ਇਸਾਈ ਦਾ ਆਵੇ,
ਕੋਈ ਕਿਸੇ ਦਾ ਵੀ ਸਕੂਲ ਦੇ ਵਿੱਚ ਪੜ੍ਹਨ ਆਉਂਦਾ ਤਾਂ ਉਸਨੂੰ ਆਪਣੇ ਬੱਚਿਆਂ ਦੇ ਵਾਂਗ ਹੀ ਗਲੇ ਲਾਉਂਦਾ ਅਤੇ ਸ਼ਿਕਸ਼ਾ ਦਿੰਦਾ। ਸੋ ਇਹ ਪਰਿਵਾਰ ਬਹੁਤ ਹੀ ਆਜ਼ਾਦੀ ਘੁਲਾਟੀ ਦੇ ਨਾਲ ਸੰਬੰਧ ਰੱਖਦਾ। ਸੁਭਾਸ਼ ਚੰਦਰ ਬੋਸ ਜੀ ਦੇ ਨਾਲ ਇਹਨਾਂ ਦੇ ਆਪਣੇ ਸਰਦਾਰ ਕਰਨਲ ਗੁਰਬਖਸ਼ ਸਿੰਘ ਜੀ ਢਿੱਲੋਂ ਅਤੇ ਸਰਦਾਰ ਬਲਵੀਰ ਸਿੰਘ ਜੀ ਢਿੱਲੋਂ ਜੀ ਦੇ ਚਾਚਾ ਜੀ ਸਨ ਅਤੇ ਸੂਬੇਦਾਰ ਗੁਰਬੰਤ ਸਿੰਘ ਜੀ ਇਹਨਾਂ ਦੇ ਫਾਦਰ ਸਾਹਿਬ ਸਨ। ਕਿਉਂਕਿ ਆਜ਼ਾਦੀ ਘੁਲਾਟੀ ਦੇ ਵਿੱਚ ਜੋ ਅੱਜ ਆਪਾਂ ਇੱਥੇ ਬੈਠੇ ਹਾਂ ਇਹ ਉਹਨਾਂ ਦੀ ਦੇਣ ਹੈ। ਆਪਾਂ ਇਸੇ ਕਰਕੇ ਅੱਜ ਖੁੱਲ੍ਹੇ ਵਿਚਾਰ ਕਰ ਰਹੇ ਹਾਂ ਅਤੇ ਆਪਾਂ ਸਮਾਜ ਨੂੰ ਕੁਛ ਨਾ ਕੁਛ ਦੇ ਰਹੇ ਹਾਂ। ਉਹਨਾਂ ਦੀ ਅੱਜ ਪਹਿਲੀ ਬਰਸੀ ਮਨਾਈ ਗਈ ਆ ਅਤੇ ਜੋ ਉਹਨਾਂ ਦੀਆਂ ਚੰਗੀਆਂ ਗੱਲਾਂ ਜੋ ਉਹਨਾਂ ਨੇ ਸਮਾਜ ਨੂੰ ਬਹੁਤ ਵਧੀਆ ਸੇਧ ਦਿੱਤੀ ਆ ਆਪਣਾ ਫਰਜ਼ ਬਣਦਾ ਉਸ 'ਤੇ ਆਪਾਂ ਚੱਲੀਏ ਅਤੇ ਆਪਾਂ ਸਮਾਜ ਨੂੰ ਕੁਛ ਨਾ ਕੁਛ ਸੇਧ ਦੇ ਸਕੀਏ ਅਤੇ ਸਮਾਜ ਨੂੰ ਆਪਾਂ ਚੰਗੇ ਰਸਤੇ 'ਤੇ ਤੋਰ ਕੇ ਉਹਨਾਂ ਮਹਾਂਪੁਰਸ਼ਾਂ ਦੀਆਂ ਯਾਦਾਸ਼ਤਾਂ ਨੂੰ ਆਪਾਂ ਕਾਇਮ ਰੱਖ ਸਕੀਏ। ਸੋ ਹੁਣ ਮੈਂ ਬਹੁਤਾ ਕੁਝ ਨਾ ਕਹਿੰਦਾ ਹੋਇਆ ਪੀਪੀ ਦੇ ਪ੍ਰਧਾਨ ਆਪਣੇ ਸਰਦਾਰ ਅਮਰਜੀਤ ਸਿੰਘ ਜੀ ਬਾਲਨ ਨੂੰ ਮੈਂ ਬੇਨਤੀ ਕਰੂੰਗਾ ਕਿ ਉਹ ਆਪਣੇ ਇਸ ਬਰਸੀ ਦੇ ਉੱਤੇ ਉਹਨਾਂ ਦੇ ਸੰਬੰਧ ਦੇ ਵਿੱਚ ਅਤੇ ਸਮਾਜ ਦੇ ਸੰਬੰਧ ਦੇ ਵਿੱਚ ਕੁਛ ਨਾ ਕੁਛ ਦੋ ਚਾਰ ਗੱਲਾਂ ਕਰਨ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਲੀਏ ਦੋ ਜਹਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਜੁੜ ਬੈਠੀ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੂੰ ਪਤਾ ਵੀ ਪਿਛਲੇ ਸਾਲ ਬੀਬੀ ਗੁਰਦੇਵ ਕੌਰ ਜੀ ਜਿਨ੍ਹਾਂ ਦੀ ਬੇਵਕਤ ਮੌਤ ਹੋ ਗਈ ਸੀ ਉਹਨਾਂ ਦੀ ਅੱਜ ਪਹਿਲੀ ਬਰਸੀ ਹੈ। ਉਹਨਾਂ ਦੇ ਧਰਮ ਪਤੀ ਸਰਦਾਰ ਬਲਵੀਰ ਸਿੰਘ ਢਿੱਲੋਂ ਅਤੇ ਸਮੁੱਚੇ ਪਰਿਵਾਰ ਵੱਲੋਂ ਉਹਨਾਂ ਦੀ ਬਰਸੀ ਮਨਾਈ ਗਈ ਹੈ। ਸਤਸੰਗ ਜੀ ਉਹਨਾਂ ਦੇ ਪਰਿਵਾਰ ਬਾਰੇ ਮੇਰੇ ਤੋਂ ਪਹਿਲਾਂ ਮਾਸਟਰ ਜੀ ਨੇ ਬੜਾ ਕੁਝ ਦੱਸ ਵੀ ਦਿੱਤਾ ਹੈ, ਪਰ ਜਿਸ ਤਰ੍ਹਾਂ ਬੀਬੀ ਜੀ ਦਾ ਸੁਭਾਅ ਸੀ ਕਿ ਕਈ ਵਾਰੀ ਜਦੋਂ ਸਰਦਾਰ ਬਲਵੀਰ ਸਿੰਘ ਜੀ ਘਰ ਨਹੀਂ ਸੀ ਹੁੰਦੇ ਆਉਣ ਦਾ ਮੌਕਾ ਮਿਲਿਆ, ਪਰ ਉਹਨਾਂ ਨੇ ਬੜੇ ਆਦਰ ਸਤਿਕਾਰ ਨਾਲ ਪੁੱਛਣਾ ਵੀ ਪਹਿਲਾਂ ਚਾਹ ਪਾਣੀ ਪੀਓ ਅਤੇ ਬਾਅਦ ਵਿੱਚ ਅਸੀਂ ਦੱਸਾਂਗੇ ਵੀ ਸਰਦਾਰ ਬਲਵੀਰ ਸਿੰਘ ਕਿੱਥੇ ਨੇ। ਜਿੱਥੇ ਇਸ ਇੱਕ ਟੀਚਰ ਹੋਣ ਦੇ ਨਾਤੇ ਸਮਾਜ ਨੂੰ ਵੱਡਾ ਘਾਟਾ ਪਿਆ, ਉੱਥੇ ਇਸ ਪਰਿਵਾਰ ਨੂੰ ਵੀ ਬਹੁਤ ਵੱਡਾ ਘਾਟਾ ਪਿਆ। ਕਿਉਂਕਿ ਇਹ ਜਿਹੜੀ ਇਨਸਾਨ ਆਪਾਂ ਵਿਚਰ ਰਹੇ ਹਾਂ ਜ਼ਿੰਦਗੀ ਦੇ ਵਿੱਚ ਜਿਹੜੀ ਜੋੜੀ ਆ, ਕਹਿੰਦੇ ਨੇ ਵੀ ਆਪਣਾ ਗੱਡਾ ਵੀ ਆ, ਜਦੋਂ ਉਹਦਾ ਇੱਕ ਟਾਇਰ ਪੈਂਚਰ ਵੀ ਹੋ ਜਾਂਦਾ ਤਾਂ ਵੀ ਬੜਾ ਮੁਸ਼ਕਲ ਹੋ ਜਾਂਦਾ, ਪਰ ਇਹੋ ਜਿਹੇ ਸਮੇਂ 'ਤੇ ਪਰਮਾਤਮਾ ਹੀ ਬਖਸ਼ਿਸ਼ ਕਰ ਸਕਦਾ। ਸੋ ਉਸ ਤੋਂ ਪਹਿਲਾਂ ਗ੍ਰੰਥੀ ਸਿੰਘਾਂ ਨੇ ਵੀ ਦੋ ਤਿੰਨ ਗੱਲਾਂ ਕਰੀਆਂ ਨੇ, ਮੈਂ ਉਹਦੇ ਬਾਰੇ ਵੀ, ਕਿਉਂਕਿ ਮੈਂ ਵੀ ਧਾਰਮਿਕ ਖਿੱਤੇ ਦੇ ਵਿੱਚ ਹਿੱਸਾ ਲੈ ਰਿਹਾ। ਜਿਸ ਤਰ੍ਹਾਂ ਗ੍ਰੰਥੀ ਸਿੰਘਾਂ ਨੇ ਆਪਣੇ ਰਾਗੀ ਸਿੰਘਾਂ ਨੇ ਬੇਨਤੀ ਕੀਤੀ ਆ ਵੀ ਪਿੱਪਲ ਦੀ ਪੂਜਾ, ਸਤਸੰਗ ਜੀ ਜੇ ਆਪਾਂ ਡਾਕਟਰੀ ਮਹਿਲਿਆਂ ਦੇ ਵਿੱਚੋਂ ਜਾਂ ਸਮਾਜ ਦੇ ਪ੍ਰਤੀ ਗੱਲ ਕਰੀਏ, ਜਿਹੜਾ ਪਿੱਪਲ ਹੁੰਦਾ ਸੀ ਅੱਗੇ ਸਾਡੇ 'ਤੇ ਡਰ ਪਾਇਆ ਜਾਂਦਾ ਸੀ ਵੀ ਇਹਨੂੰ ਇਕੱਲੇ ਪੰਡਤੇ ਜਾਲ ਸਕਦੇ ਨੇ। ਉਹਦਾ ਕਾਰਨ ਕੀ ਸੀ? ਜਿਹੜਾ ਸਾਡਾ ਪਿੱਪਲ ਆ, ਜਿਹੜੀ ਅਸੀਂ ਜੇ ਸਵੇਰੀ ਉਹ ਪਿੱਪਲ ਦੇ ਥੱਲੇ ਜਾ ਕੇ ਪਾਣੀ ਵੀ ਦਿੰਦੇ ਹਾਂ, ਉਹਦੇ ਵਿੱਚੋਂ ਸਾਨੂੰ ਇੰਨੀ ਆਕਸੀਜਨ ਮਿਲ ਰਹੀ ਆ ਵੀ ਜਿਹੜਾ ਸਾਰਾ ਸਾਡਾ ਸਰੀਰ ਆ ਉਹ ਸਾਫ਼ ਹੋ ਜਾਂਦਾ। ਇਹਦਾ ਪੂਜਣ ਦਾ ਮਤਲਬ ਨਹੀਂ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਪਜੀ ਸਾਹਿਬ ਦੇ ਵਿੱਚ ਜੋ ਅੱਜ ਸਾਇੰਸਦਾਨ ਉਹਨਾਂ ਦਾ ਖੰਡਾ ਬ੍ਰਹਿਮੰਡਾਂ ਦਾ ਕਰ ਰਹੇ ਨੇ ਉਲੰਥਾ, ਉਹ ਗੁਰੂ ਨਾਨਕ ਸਾਹਿਬ ਪਹਿਲਾਂ ਹੀ ਕਰ ਗਏ ਨੇ। ਦੂਸਰੀ ਗੱਲ ਆ ਵੀ ਜਿਹੜੀ ਸੂਰਜ ਨੂੰ ਪੂਜਣ ਦੀ ਗੱਲ ਆ, ਉਹ ਵੀ ਇੱਕ ਡਾਕਟਰੀ ਮਹਿਲਿਆਂ ਦੇ ਮੁਤਾਬਕ ਜੇ ਆਪਾਂ ਸਵੇਰੇ ਉੱਠ ਕੇ ਸੂਰਜ ਨੂੰ ਪਾਣੀ ਦਿੰਦੇ ਹਾਂ ਤਾਂ ਜਿਹੜੀਆਂ ਅੱਖਾਂ ਨੇ ਸਾਡੀਆਂ ਉਹਦੀ ਰੋਸ਼ਨੀ ਇੰਨੀ ਤੇਜ਼ ਹੋ ਜਾਂਦੀ ਆ ਕਿ ਜਿਹੜੀ ਅੱਜ ਅਸੀਂ 35-35 ਸਾਲ ਦੇ ਬੱਚੇ ਸਾਡੇ ਸੀਸੇ ਪਾਈ ਜਾਂਦੇ ਨੇ, ਲੈਂਜ ਪੈਂਦੇ ਨੇ, ਉਹਨਾਂ ਦੀ ਲੋੜ ਨਹੀਂ। ਸੋ ਅਸੀਂ ਕਿਸੇ ਵੀ ਪ੍ਰੋਗਰਾਮ 'ਤੇ ਆਈਏ ਤਾਂ ਉੱਥੋਂ ਸਾਨੂੰ ਜ਼ਰੂਰ ਕੁਛ ਨਾ ਕੁਛ ਸਿੱਖ ਕੇ ਵੀ ਜਾਣਾ ਚਾਹੀਦਾ ਅਤੇ ਨਾਲ ਵੰਗ ਕੇ ਵੀ ਲੈ ਕੇ ਜਾਣਾ ਚਾਹੀਦਾ। ਇਹੀ ਨਹੀਂ ਕਿ ਅੱਜ ਅਸੀਂ ਸਰਦਾਰ ਬਲਵੀਰ ਸਿੰਘ ਦੇ ਦੁੱਖ ਦੀ ਘੜੀ ਦੇ ਵਿੱਚ ਆ ਗਏ ਅਤੇ ਇਹਨਾਂ ਨੇ ਚਾਹ ਪਾਣੀ ਪਿਲਾ ਤਾ
ਜਾਂ ਅਸੀਂ ਰਾਗੀ ਸਿੰਘਾਂ ਦੀ ਕੋਈ ਗੱਲ ਨਾ ਬੰਨੇ ਬੰਨ ਕੇ ਜਾਈਏ, ਜਾਂ ਜਿਹੜਾ ਕੋਈ ਬੋਲਣ ਵਾਲਾ ਬੰਦਾ ਉਹਦੇ ਬਾਰੇ ਕਿਸੇ ਨੂੰ ਪਤਾ ਚੀਜ਼ ਦਾ ਉਹਦੇ ਬਾਰੇ ਨਾ ਲੈ ਕੇ ਜਾਈਏ। ਦੂਸਰੀ ਇੱਕ ਮੈਂ ਬੇਨਤੀ ਹੋਰ ਕਰੂੰ ਵੀ ਅੱਜ ਸਾਨੂੰ ਬਹੁਤ ਵੱਡੀ ਲੋੜ ਆ, ਸਰਦਾਰ ਅਮਰੀਕ ਸਿੰਘ ਤੇ ਨੌ ਜੀ ਵੀ ਬੈਠੇ ਨੇ, ਕਿ ਅਸੀਂ ਅੱਜ ਆਪਣੇ ਬੱਚਿਆਂ ਨੂੰ ਸਾਂਭ ਲਈਏ ਤਾਂ ਸਾਡਾ ਸਾਰਾ ਕੁਛ ਬਾਜੂ। ਇਹੀ ਸਾਡੀ ਬੀਬੀ ਗੁਰਦੇਵ ਕੌਰ ਨੂੰ ਸੱਚੀ ਸ਼ਰਧਾਂਜਲੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਬਲਵੀਰ ਸਿੰਘ ਜੀ ਨੇ ਦੋ ਚੀਜ਼ਾਂ ਬਹੁਤ ਕੀਮਤੀ ਦੱਸੀਆਂ ਨੇ, ਪਿੱਪਲ ਦੀ ਅਤੇ ਆਪਣੇ ਸਮਾਜ ਦੀ, ਕਿਉਂਕਿ ਪਿੱਪਲ ਆ ਜਿਹੜਾ ਇਹ ਆਪਾਂ ਨੂੰ 24 ਘੰਟੇ ਆਕਸੀਜਨ ਦਿੰਦਾ, ਜਿਹੜੇ ਬਾਕੀ ਦੇ ਦਰੱਖਤ ਨੇ ਉਹ ਰਾਤ ਨੂੰ ਕਾਰਬਨ ਡਾਈਆਕਸਾਈਡ ਛੱਡਦੇ ਨੇ ਅਤੇ ਦਿਨ ਨੂੰ ਆਕਸੀਜਨ ਛੱਡਦੇ ਨੇ। ਇਹ ਇਕੱਲਾ ਇੱਕ ਇਹੋ ਜਿਹਾ ਦਰੱਖਤ ਆ ਜਿਹੜਾ ਦਿਨ ਵੀ ਕਾਰਬਨ ਆਪਣੇ ਆਕਸੀਜਨ ਛੱਡਦਾ ਅਤੇ ਰਾਤ ਨੂੰ ਛੱਡਦਾ। ਇਸ ਕਰਕੇ ਕਈ ਸਿਆਣੇ ਅੱਗੇ ਕਹਿੰਦੇ ਹੁੰਦੇ ਸੀ ਵੀ ਰਾਤ ਨੂੰ ਦਰੱਖਤਾਂ ਥੱਲੇ ਨਹੀਂ ਸੌਂਦਾ ਹੁੰਦਾ, ਉਹਦਾ ਮੁੱਖ ਕਾਰਨ ਇਹੀ ਹੁੰਦਾ ਕਿ ਉਹ ਕਾਰਬਨ ਡਾਈਆਕਸਾਈਡ ਛੱਡਦੇ ਨੇ, ਇਸ ਕਰਕੇ ਨਹੀਂ ਸੀ ਉਹ ਪੈਣ ਦਿੰਦੇ। ਬਾਕੀ ਆਪਣੇ ਬੱਚਿਆਂ ਦੀ ਗੱਲ, ਕਿਉਂਕਿ ਅਸਲੀ ਪ੍ਰਾਪਰਟੀ ਆਪਣੀ ਬੱਚੇ ਨੇ, ਜੋ ਆਪਾਂ ਅੱਜ ਕੁਛ ਬਣਾ ਰਹੇ ਹਾਂ ਆਪਾਂ ਨੂੰ ਅੱਜ ਖਾਧਾ ਨਜ਼ਰ ਆ ਰਿਹਾ। ਜੇ ਆਪਾਂ ਆਪਣੇ ਬੱਚੇ ਠੀਕ ਕਰ ਲਾਂਗੇ ਤਾਂ ਆਪਣੀ ਜਿਹੜੀ ਕੁਛ ਚੀਜ਼ ਮਾੜੀ ਮੋਟੀ ਬਣਾਈ ਹੋਈ ਆ, ਆਪਾਂ ਤਾਂ ਉਹਨਾਂ ਨੂੰ ਇਹੀ ਕਹਾਂਗੇ ਕਿ ਬੇਟਾ ਤੁਸੀਂ ਆਹ ਜਿਹੜੀ ਚੀਜ਼ ਅਸੀਂ ਬਣਾ ਕੇ ਰੱਖੀ ਆ ਤੁਸੀਂ ਇਸ ਨੂੰ ਸਾਂਭ ਕੇ ਰੱਖ ਲਿਓ, ਤੁਹਾਡਾ ਇੰਨਾ ਹੀ ਬੜਾ ਧੰਨਵਾਦ। ਅੱਜ ਜਿਹੜੀ ਚੀਜ਼ ਬਣਾ ਕੇ ਰੱਖੀ ਆ ਉਹਨੂੰ ਸਾਂਭ ਲੈਣ ਤਾਂ ਬਹੁਤ ਵੱਡੀ ਗੱਲ ਆ। ਸੋ ਹੁਣ ਮੈਂ ਸ਼੍ਰੀ ਆਪਣੇ ਸੁਰਿੰਦਰ ਕੁੰਦਰਾ ਜੀ ਪ੍ਰਧਾਨ ਬਲਾਕ ਮਾਛੀਵਾੜਾ ਨੂੰ ਬੇਨਤੀ ਕਰੂੰਗਾ ਕਿ ਉਹ ਆਪਣੇ ਵਿਚਾਰ ਸਾਂਝੇ ਕਰਨ। ਸਰਦਾਰ ਸੁਰਿੰਦਰ ਕੁੰਦਰਾ ਜੀ, ਦਸਾਂ ਗੁਰੂਆਂ ਦੀ ਜੋਤ, ਜੋਗੋ ਜੋਗ ਅਕਾਲ ਸਾਹਿਬ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਨਿੱਘੀ ਗੋਦ 'ਚ ਬੈਠੇ ਪੂਜਨ ਯੋਗ ਮਾਤਾਓ, ਭੈਣੋ ਅਤੇ ਭਰਾਓ, ਅੱਜ ਆਪਾਂ ਸਾਰੇ ਉਸ ਸਾਡੀ ਭੈਣ ਗੁਰਦੇਵ ਕੌਰ ਜੋ ਕਿ ਪਿਛਲੇ ਸਾਲ ਸਾਨੂੰ ਸਜੀਵੀ ਵਿਛੋੜਾ ਦੇ ਗਏ ਸਨ, ਉਹਨਾਂ ਦੀ ਯਾਦ ਦੇ ਵਿੱਚ ਪਰਿਵਾਰ ਵੱਲੋਂ ਆਪਾਂ ਸਾਰੇ ਨੇ ਰਹਿ ਕੇ ਉਸ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀਆਂ ਕਰਨ ਲਈ ਇਕੱਠੇ ਹੋਏ ਹਾਂ ਕਿ ਇਹ ਮਹਾਰਾਜ ਉਹ ਪਰਿਵਾਰ ਉਹ ਆਤਮਾ ਜਿੱਥੇ ਵੀ ਹੋਵੇ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖੀ ਔਰ ਪਿੱਛੇ ਪਰਿਵਾਰ ਨੂੰ ਪਾਉਣਾ ਮੰਨਣ ਦਾ ਬਲ ਦੱਸੇ। ਇਸ ਤੋਂ ਪਹਿਲਾਂ ਬੁਲਾਰਿਆਂ ਨੇ ਕਾਫੀ ਵਿਸਥਾਰ 'ਚ ਗੱਲਾਂ ਕੀਤੀਆਂ, ਰਾਜੀ ਸਿੰਘਾਂ ਨੇ ਵੀ ਬਲਾਕ ਲਈ ਕੀਰਤਨ ਕੀਤਾ। ਜਿੱਥੇ ਤੱਕ ਸਾਡੀ ਭੈਣ ਗੁਰਦੇਵ ਕੌਰ ਦਾ ਇਸ ਸੰਸਾਰ 'ਚ ਚਲੇ ਜਾਣਾ ਪਰਿਵਾਰ ਲਈ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਟੀਚਿੰਗ ਲਾਈਨ ਨਾਲ ਜੁੜੇ ਹੋਣ ਕਰਕੇ ਬਹੁਤ ਹੀ ਨੇਕ ਸੁਭਾਅ, ਕਿਉਂਕਿ ਇਸ ਇਲਾਕੇ ਦੇ ਵਿੱਚ ਇਹ ਸਾਡਾ ਕਾਂਗਰਸ ਦਾ ਬਹੁਤ ਵੱਡਾ ਥੰਮ ਪਰਿਵਾਰ ਹੈ ਜਿਹੜਾ ਕਿ ਆਜ਼ਾਦੀ ਘੁਲਾਟੀਆਂ ਨਾਲ ਪਿਛੋਕੜ ਨਾਲ ਜੁੜਿਆ ਹੋਇਆ। ਔਰ ਉਸ ਗੁਰਦੇਵ ਕੌਰ ਦੇ ਦਿੱਤੇ ਹੋਏ ਸੰਸਕਾਰ, ਇਹਨਾਂ ਦੀਆਂ 4 ਬੇਟੀਆਂ 1 ਬੇਟਾ, 3 ਬੇਟੀਆਂ ਅੱਜ ਬਾਹਰ ਦੇ ਮੁਲਕਾਂ ਦੇ ਵਿੱਚ ਔਰ 1 ਬੇਟੀ ਇੱਥੇ, ਔਰ ਸਾਰੇ ਪਰਿਵਾਰ ਔਰ ਬੇਟੀਆਂ ਇੰਨੇ ਅੱਛੇ ਲਾਇਕ ਔਰ ਜਿੰਨੀ ਪ੍ਰਸ਼ੰਸਾ ਕੀਤੀ ਜਾਵੇ ਥੋੜ੍ਹੀ ਹੈ। ਉਹ ਸਾਰਾ ਹੀ ਜਿਹੜੀ ਸੇਧ ਦਿੱਤੀ ਗਈ ਹੈ, ਉਹ ਜਿਹੜੇ ਸੰਸਕਾਰ ਦਿੱਤੇ ਗਏ ਉਹ ਮਾਤਾ ਗੁਰਦੇਵ ਕੌਰ ਨੇ ਆਪਣੇ ਬੱਚਿਆਂ ਨੂੰ ਦਿੱਤੇ, ਜਿਹਦੀ ਬਦੌਲਤ ਅੱਜ ਇਹ ਪਰਿਵਾਰ ਵਧਿਆ ਹੁੰਦਾ। ਅਤੇ ਠੀਕ ਹੈ ਵੀ ਉਹਨਾਂ ਦੇ ਜਨਮ ਦੇ ਨਾਲ ਬਹੁਤ ਵੱਡਾ ਗੈਪ, ਸਰਦਾਰ ਬਲਵੀਰ ਸਿੰਘ ਬੈਠੇ ਨੇ ਕਹਿ ਦੇਣਾ ਸੌਖਾ, ਲੇਕਿਨ ਜੀਵਨ ਸਾਥੀ ਤੋਂ ਬਗੈਰ ਆਖਰੀ ਟਾਈਮ ਬਹੁਤ ਮਹਿਸੂਸ ਹੁੰਦਾ, ਕਿਉਂਕਿ ਪਹਿਲੇ ਟਾਈਮ ਤਾਂ ਆਦਮੀ ਬੱਚੇ ਵਿਆਹ ਆਪ ਜਵਾਨ ਹੋ ਗਏ, ਵਿਆਹ ਹੋ ਗਿਆ, ਬੱਚੇ ਬਣ ਗਏ, ਬੱਚੇ ਫਿਰ ਵਿਆਹ, ਲੇਕਿਨ ਅਖੀਰਲੇ ਟਾਈਮ ਜਦੋਂ ਜੀਵਨ ਸਾਥੀ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ, ਉਹ ਬਹੁਤ ਵੱਡਾ ਸਰਦਾਰ ਬਲਵੀਰ ਸਿੰਘ ਜਾਤੀ ਤੌਰ 'ਤੇ ਘਾਟਾ ਪਿਆ, ਲੇਕਿਨ ਉਹ ਘਾਟਾ ਨਹੀਂ ਪੂਰਾ ਕੀਤਾ ਜਾ ਸਕਦਾ, ਉਹ ਇਸ ਪਰਮਾਤਮਾ ਦਾ ਆਪਣੇ ਹੋਰ ਆਸਰਾ ਲੈ ਕੇ ਹੀ ਉਸ ਟਾਈਮ ਨੂੰ ਪਾਸ ਕੀਤਾ ਜਾ ਸਕਦਾ, ਔਰ ਆਪਾਂ ਨੇ ਉਹਨਾਂ ਦੀ ਯਾਦ ਦੇ ਵਿੱਚ ਅੱਜ ਇਸੇ ਗੱਲ ਦਾ ਉਹ ਆਸਰਾ ਲਿਆ ਕਿ ਪਰਮਾਤਮਾ ਇਸ ਪਰਿਵਾਰ ਨੂੰ ਉਸ ਭੈਣ ਨੂੰ ਆਪਣੇ ਚਰਨਾਂ 'ਚ ਅਰਦਾਸ ਬਖਸ਼ੀ ਔਰ ਇਸ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਖਸ਼ੀ, ਤਾਂ ਕਿ ਪਰਿਵਾਰ ਦਿਨ ਦੁਗਣੀ ਰਾਤ ਤੁਹਾਡੀ ਤਰੱਕੀ ਕਰ ਸਕੇ। ਇੰਨਾ ਕੁਛ ਕਹਿੰਦਾ ਉਸ ਪਰਮਾਤਮਾ ਦੇ ਚਰਨਾਂ 'ਚ ਫਿਰ ਬੇਨਤੀ ਕਰਨਾ ਕਿ ਇਹ ਪਰਮਾਤਮਾ ਉਸ ਵੀ ਸਰੀਰ ਨੂੰ ਆਪਣੇ ਚਰਨਾਂ 'ਚ ਅਰਦਾਸ ਬਖਸ਼ੀ ਔਰ ਪਿੱਛੇ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਖਸ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜੋ ਇਹ ਵਰਤੀ ਦੀ
ਸਰ ਭਾਈ ਹੈ ਉਹ ਗੁਰਪ੍ਰੀਤ ਦੀ ਫੌਜ ਭਾਈ ਹਰਮਿੰਦਰ ਪਾਲ ਸਿੰਘ ਲਾਲ ਜੀ ਕੀਰਤਨੀ ਸਮਾਗਮ ਅਤੇ ਅੰਮ੍ਰਿਤਸਰ ਸੰਚਾਰ ਲਈ ਇਹਨਾਂ ਦਾ ਪ੍ਰੋਗਰਾਮ ਕੱਲ੍ਹ ਨੂੰ ਟੀਵੀ ਦੇ ਉੱਤੇ 4:15 ਤੋਂ ਲੈ ਕੇ 4:30 ਤੱਕ ਸੋਮਵਾਰ ਨੂੰ ਇਹ ਪ੍ਰੋਗਰਾਮ ਟੀਵੀ 'ਤੇ ਵਿਖਾਇਆ ਜਾਵੇਗਾ ਅਤੇ www.A1 ਪੰਜਾਬੀ ਟੀਵੀ ਤੋਂ ਵੀ 2:00 ਅਤੇ 4:15 ਤੋਂ 4:30 'ਤੇ ਸੋਮਵਾਰ ਨੂੰ ਇਹ ਪ੍ਰੋਗਰਾਮ ਦਿਖਾਇਆ ਜਾਊਗਾ ਅਤੇ ਹੁਣ ਮੈਂ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ MLA ਹਲਕਾ ਸਮਰਾਣਾ ਨੂੰ ਬੇਨਤੀ ਕਰੂੰਗਾ ਕਿ ਉਹ ਆਪਣੇ ਸ਼ੁਭ ਵਿਚਾਰ ਜਨ ਆਪਣੇ ਸੰਗਤ ਦੇ ਨਾਲ ਸਾਂਝੇ ਕਰਨ ਸ਼੍ਰੀਮਤੀ ਗੁਰਦੇਵ ਜੀ ਕੌਰ ਦੇ ਸੰਬੰਧ ਵਿੱਚ। ਦੋਸਤ ਮਿੱਤਰ ਭੈਣ ਭਰਾ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰਨੀ ਗੁਰਦੇਵ ਕੌਰ ਜਿਨ੍ਹਾਂ ਨੂੰ ਤਕਰੀਬਨ 1 ਸਾਲ ਪਹਿਲਾਂ ਸਾਨੂੰ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਕੇ ਸੰਸਾਰ ਤੋਂ ਚਲੇ ਗਏ। ਅੱਜ ਉਹਨਾਂ ਦੀ ਪਹਿਲੀ ਬਰਸੀ ਦੇ ਸੰਬੰਧ ਦੇ ਵਿੱਚ ਆਪਾਂ ਇਕੱਠੇ ਹੋਏ ਹਾਂ। ਪਰਿਵਾਰ ਬਾਰੇ ਮਾਸੀ ਉਹਨਾਂ ਨੇ ਬਹੁਤ ਕੁਛ ਕਿਹਾ, ਗਿਆਨੀ ਜੀ ਉਹਨਾਂ ਨੇ ਸਾਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜ ਕੇ ਮੌਤ ਬਾਰੇ ਵੀ ਸਮਝਾਉਣਾ ਕੀਤਾ। ਹਮੇਸ਼ਾ ਹੀ ਉਹ ਪਰਿਵਾਰ ਉਹ ਕੌਮਾਂ ਜਿਹੜੇ ਆਪਣੇ ਬਜ਼ੁਰਗਾਂ ਨੂੰ ਯਾਦ ਰੱਖਦੇ ਨੇ, ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਕਦੇ ਵੀ ਕੋਈ ਬਹੁਤੀ ਔਕੜ ਨਹੀਂ ਹੋਊਗੀ, ਕਿਉਂਕਿ ਜਿਹੜੀ ਬਜ਼ੁਰਗਾਂ ਦੀਆਂ ਸਿਹਤਾਂ ਲੁੱਟੀਆਂ ਹੁੰਦੀਆਂ ਨੇ ਉਹ ਅਸੀਂ ਅਗਰ ਸਿਹਤ 'ਤੇ ਚੱਲੀਏ ਤਾਂ ਉਹਦੇ ਵਿੱਚ ਜਿਸ ਤਰ੍ਹਾਂ ਕਿਹਾ ਜਾਂਦਾ ਹੈ ਕਿ ਬਹੁਤ ਹੀ ਚੀਜ਼ਾਂ ਦੇ ਨਿਚੋੜ ਕੱਢ ਕੇ ਦੱਸੇ ਹੋਏ ਹੁੰਦੇ ਨੇ, ਖਾਸ ਕਰਕੇ ਉਹ ਲੈਣ ਜਿਸ ਦੇ ਵਿੱਚ ਸਾਡੇ ਸਤਿਕਾਰਯੋਗ ਸਰਦਾਰਨੀ ਗੁਰਦੇਵ ਕੌਰ ਜੀ ਟੀਚਿੰਗ ਲੈਣ ਜਿਹਨੂੰ ਮਾਤਾ ਪਿਤਾ ਤੋਂ ਬਾਅਦ ਦੂਸਰੀ ਮਾਂ ਦਾ ਰੁਤਬਾ ਦਿੱਤਾ ਜਾਂਦਾ ਹੈ, ਕਿਉਂਕਿ ਬੱਚਾ ਬਹੁਤ ਸਮਾਂ ਆਪਣੇ ਰੋਜ਼ ਦਿਨ ਦਾ ਟੀਚਰ ਦੇ ਕੋਲ ਵੀ ਉਨਾ ਹੀ ਬਿਤਾਉਂਦਾ ਜਿੰਨਾ ਆਪਣੇ ਮਾਤਾ ਪਿਤਾ ਕੋਲ। ਟੀਚਿੰਗ ਲਾਈਨ ਦੇ ਵਿੱਚ ਹਰ ਇਨਸਾਨ ਆਪਣਾ ਖੁਰਾਕੀ ਖਰਚ ਵੀ ਸਮਝਦਾ ਕਿ ਮੇਰੇ ਕੋਲ ਜਿਹੜਾ ਬੱਚਾ ਪੜ੍ਹਨ ਆਇਆ ਉਸਨੂੰ ਚੰਗੀ ਤੋਂ ਚੰਗੀ ਸ਼ਿਕਸ਼ਾ ਦਿੱਤੀ ਜਾਵੇ ਔਰ ਇੱਕ ਲਾਇਕ ਬੱਚਾ ਬਣਾ ਕੇ ਚਾਹੇ ਉਸ ਤੋਂ ਵੱਡੇ ਸਕੂਲ 'ਚ ਜਾਂਦਾ ਉਸਨੂੰ ਭੇਜਿਆ ਜਾਵੇ ਜਿੱਥੇ ਟੀਚਰ ਦਾ ਆਪਣੇ ਪਰਿਵਾਰ ਨੂੰ ਸੇਧ ਦੇਣਾ, ਉਹਨਾਂ ਨੂੰ ਚੰਗੀ ਵਿੱਦਿਆ ਦਿੱਤੀ, ਉਸ ਚੀਜ਼ ਦਾ ਵੀ ਆਪਾਂ ਨੂੰ ਪਤਾ ਹੀ ਹੈ ਕਿ ਉਹਨੇ ਆਪਣੀਆਂ 4 ਬੇਟੀਆਂ ਨੂੰ ਅਤੇ ਬੇਟੇ ਨੂੰ ਚੰਗੀ ਸ਼ਿਕਸ਼ਾ ਦੇ ਕੇ ਸਮਾਜ ਦੇ ਕਾਬਲ ਬਣਾਇਆ। ਔਰ ਦੂਸਰੇ ਪਾਸੇ ਆਪਣਾ ਸਾਰੇ ਜੀਵਨ ਦੇ ਵਿੱਚ ਜਿੰਨਾ ਵੀ ਉਹ ਵੱਧ ਤੋਂ ਵੱਧ ਸਮਾਜ ਦੇ ਤੌਰ 'ਤੇ, ਧਾਰਮਿਕ ਤੌਰ 'ਤੇ ਔਰ ਸਰਬਜੀਤ ਸਿੰਘ ਹੋਣੀ ਜਦੋਂ ਦੇ ਇੱਥੇ ਆਏ ਨੇ ਇਹਨਾਂ ਨੇ ਵੀ ਆਪਣਾ ਪੋਲੀਟੀਕਲ ਕੈਰੀਅਰ ਕਾਂਗਰਸ ਪਾਰਟੀ ਨਾਲ ਜੋੜ ਕੇ ਮੋਢੇ ਨਾਲ ਮੋਢਾ ਲਾ ਕੇ ਹਮੇਸ਼ਾ ਹੀ ਬਹੁਤ ਵੱਡਾ ਸਹਿਯੋਗ ਰਿਹਾ ਔਰ ਮੂਲੀ ਅਧਿਕਾਰ ਦੇ ਵਿੱਚ ਹੋ ਕੇ ਇਹ ਪਾਰਟੀ ਦੀ ਸੇਵਾ ਕਰਦੇ ਨੇ। ਅੱਜ ਜਿੱਥੇ ਸਰਦਾਰਨੀ ਗੁਰਦੇਵ ਕੌਰ ਜੀ ਦਾ ਪਰਿਵਾਰ ਨੂੰ ਘਾਟਾ ਪਿਆ ਸੀਗਾ, ਉੱਥੇ ਇਸ ਇਲਾਕੇ ਦੇ ਬੱਚਿਆਂ ਨੂੰ ਟੀਚਿੰਗ ਲੈਣ ਵਾਲਿਆਂ ਨੂੰ ਜਿਹੜੇ ਉਹਦੇ ਨਾਲ ਸਰਵਿਸ ਵੀ ਕਰਦੇ ਰਹੇ ਨੇ ਉਹਨਾਂ ਨੂੰ ਵੀ ਪਰਿਵਾਰ ਨੂੰ ਤਾਂ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਆਮ ਤੌਰ 'ਤੇ ਇਹ ਵੀ ਗੱਲ ਹੈ ਕਿ ਬੰਦਾ
ਅਖੀਰ ਦੀ ਜਿਹੜੀ ਲਾਸਟ ਵਾਲੀ ਉਮਰ ਹੈ ਉਸ ਵੇਲੇ ਦੇ ਮੀਆਂ ਬੀਬੀ ਦਾ ਇੱਕ ਦੂਸਰੇ ਦੇ ਨਾਲ ਜੋ ਮਤਲਬ ਆਪਣਾ ਕਰ ਸਕਦਾ ਹੈ ਉਹ ਹੋਰ ਕੋਈ ਨਹੀਂ ਕਰ ਸਕਦਾ ਕਿਉਂਕਿ ਸਮਾਂ ਹੈ 60 ਸਾਲ ਦੇ ਬਾਅਦ ਹੌਲੀ ਹੌਲੀ ਕੋਈ ਨਾ ਕੋਈ ਸਰੀਰਕ ਤੌਰ 'ਤੇ ਬੰਦਾ ਕਮਜ਼ੋਰੀ ਕੋਈ ਨਾ ਕੋਈ ਹੁੰਦੀ ਰਹਿੰਦੀ ਹੈ ਉਹੀ ਹੈ ਜਿਹੜਾ ਜੀਵਨ ਸਾਥੀ ਹੈ ਉਹੀ ਉਸ ਨੂੰ ਚੰਗੇ ਤਰੀਕੇ ਨਾਲ ਸਾਂਭ ਸਕਦਾ ਔਰ ਇਸ ਪਰਿਵਾਰ ਨੇ ਜੋ ਉਹਨਾਂ ਦੀ ਵੱਧ ਤੋਂ ਵੱਧ ਸੇਵਾ ਕਰ ਸਕਦੇ ਸੀ ਉਹ ਵੀ ਕਰੀ ਹੈ ਔਰ ਅੱਜ ਵੀ ਸਮਾਜਿਕ ਤੌਰ 'ਤੇ ਧਾਰਮਿਕ ਤੌਰ 'ਤੇ ਵੀ ਇਸ ਇਲਾਕੇ ਦੀ ਬਹੁਤ ਵੱਡੀ ਸੇਵਾ ਕਰਦੇ ਨੇ ਸੋ ਮੈਂ ਸੱਚੇ ਪਾਤਸ਼ਾਹ ਨੂੰ ਅਰਦਾਸ ਕਰਦਾ ਕਿ ਇਸ ਤਰ੍ਹਾਂ ਹੀ ਪਰਿਵਾਰ ਆਪਣੀ ਮਾਤਾ ਨੂੰ ਜਿਹੜੇ ਸੇਵ ਲੈ ਦੇ ਕੇ ਗਏ ਨੇ ਯਾਦ ਰੱਖਣ ਔਰ ਉਹਨਾਂ ਦੇ ਪਾਏ ਹੋਏ ਪੂਰਨਿਆਂ ਦੇ ਚੱਲਣ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਫ਼ੀ ਮੰਗਦੇ ਹਾਂ ਕੋਈ ਗੱਲ ਨਹੀਂ ਚਲੋ ਆ ਗਏ ਹਾਜ਼ਰੀ ਲੱਗ ਗਈ ਠੀਕ ਹੈ ਗੱਲ ਬਹੁਤ ਵਧੀਆ ਹੋ ਗਈ ਗੱਲ ਸੋ ਕਿਉਂ ਕਿਉਂ ਆਪਾਂ ਫਤਿਹ ਬਣਾ ਚੁੱਕੇ ਹਾਂ ਇਸ ਤੋਂ ਬਾਅਦ ਆਪਾਂ ਇਸ ਨੂੰ ਮਰਿਆਦਾ ਨਾ ਭੰਗ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ